Tiny. ਜੱਟ ਦਿੱਲੀੋਂ ਮਰਸੀ ਆਇਆ ਨੀ ਹੁਣ ਜੱਟੀਏ ਸਭਾ ਲੋਕਾਂ ਦਾ ਟਰਾਕੀ ਉੱਤੇ ਲਾਇਆ ਨੀ ਹੁਣ ਜੱਟੀਆ ਤਲਣ ਵਾਲਾ ਉਹ ਦਿੱਲੀ ਤੋਂ ਲਿਆਂਦੀ ਨੀ ਮੈਂ ਰਾਣੀ ਸੁੰਦਰਾਂ ਰਿਮ ਲਿਸ਼ਕ ਦੇ ਜਿੱਦਾਂ ਮੇਰੇ ਕੰਨੀ ਮੁੰਦਰਾਂ ਪਰ ਫਾਈਲ ਲੋ ਪਾਇਆ ਨਾਲੇ ਨਿਕਲ ਕਰਾਇਆ ਕਿਤੇ ਨੱਪਣੀ ਜੇ ਪੈ ਜੇ ਐਗਜ਼ੌਸਟ ਲਵਾਇਆ ਜਮਾ ਹੈਵੀ ਡਿਊਟੀ ਚੈਸੀ ਜਿੱਦਾਂ ਗੁੰਦਵੀ ਜੀ ਨਾਰ ਕਹਿੰਦੀ ਖੜ ਜੱਟਾ ਚਾਬੀ ਜਰਾ ਸੈਲਫ ਤਾਂ ਮਾਰ ਚੱਲੇ ਸੜਕ ਤੇ ਮੈਨੂੰ ਨਾ ਕੋਈ ਤੋੜ